सत श्री अकाल। तुसीं वेख रहे हो टीवी पंजाब ते मैं हां तुहाडे नाल इंदरप्रीत कौर संघेरा। खबरां दे इस बुलेटिन विच तुहाडा स्वागत है। सब तो पहला नज़र मारदे हां हेडलाइंस ते। ਕੈਨੇਡਾ ਦਾ ਵੀਜ਼ਾ ਮਿਲਣਾ ਹੋਇਆ ਬੰਦ 7ਵੇਂ ਦਿਨ ਵੀ ਹੜਤਾਲ ਜਾਰੀ। ਨਵੀਂ ਇਮੀਗ੍ਰੇਸ਼ਨ ਪਾਲਿਸੀ ਦਾ ਐਲਾਨ। ਫ੍ਰੈਂਚ ਭਾਸ਼ਾ ਬੋਲਣ ਵਾਲਿਆਂ ਦੇ ਲਈ ਹੋਇਆ ਐਲਾਨ। ਹਥਿਆਰਾਂ ਬਾਰੇ ਸਰਕਾਰ ਦਾ ਐਲਾਨ। ਟਰੂਡੋ ਦੇ ਮੰਤਰੀ ਨੇ ਸਾਂਝੀ ਕੀਤੀ ਜਾਣਕਾਰੀ। ਭਾਸ਼ਾ ਬਾਰੇ ਟਰੂਡੋ ਦਾ ਐਲਾਨ। ਵਿਕਾਸ ਲਈ ਕੀਤਾ ਜ਼ਿਕਰ। ਕਿ ਕੈਨੇਡਾ ਦੇ ਹੁਣ ਵੀਜ਼ੇ ਨਹੀਂ ਲੱਗਣਗੇ। ਇਮੀਗ੍ਰੇਸ਼ਨ ਦਾ ਜੋ ਕੰਮ ਇਸ ਸਮੇਂ ਰੁਕਿਆ ਹੋਇਆ ਹੈ ਉਹ ਅਜਿਹਾ ਹੀ ਰਹਿਣ ਵਾਲਾ ਹੈ ਜਾਂ ਫਿਰ ਇਸ ਦੇ ਵਿੱਚ ਕੁਝ ਬਦਲਾਅ ਹੋਵੇਗਾ। जी हाँ, इमीग्रेशन के नाल जुड़ी हुई एक खबर है जिथे दस दिए कि हड़ताल 7वें दिन में दाखिल हो चुकी है। IRCC के वर्कर भी हड़ताल के उपर ने, जिस तो बाद वीज़ा प्रोसैसिंग और इमीग्रेशन के होर सारे काम रुक गए ने। इमीग्रेशन मंत्री वालों भी इस बारे चेतावनी जारी की गई थी। कनाडा का इमीग्रेशन काम इस समय ठप पिया है। हड़ताल 7वें दिन दाखिल हो चुकी है ते मौजूदा समय फाइलों के उपर भी प्रोसैसिंग नहीं हो पा रही। जी हाँ, IRCC ਦੇ ਕਰਮਚਾਰੀ ਹੜਤਾਲ ਦੇ ਉੱਪਰ ਨੇ, ਜਿਸ ਤੋਂ ਬਾਅਦ ਇਸ ਦਾ ਸਿੱਧਾ ਅਸਰ ਇਮੀਗ੍ਰੇਸ਼ਨ ਦੇ ਉੱਪਰ ਦੇਖਣ ਨੂੰ ਮਿਲ ਰਿਹਾ ਹੈ। ਜਿਹੜੀਆਂ ਵੀਜ਼ਾ ਜਾਂ ਫਿਰ ਇਮੀਗ੍ਰੇਸ਼ਨ ਦੀਆਂ ਅਰਜ਼ੀਆਂ ਨੇ ਉਹਨਾਂ ਦਾ ਕੰਮ ਬਿਲਕੁਲ ਰੁਕ ਚੁੱਕਿਆ ਹੈ। ਮੌਜੂਦਾ ਸਮੇਂ ਕੈਨੇਡਾ ਵਿੱਚ 1,55,000 ਤੋਂ ਵੱਧ ਪਬਲਿਕ ਸੈਕਟਰ ਕਾਮੇ ਹੜਤਾਲ ਦੇ ਉੱਪਰ ਨੇ। ਅੱਜ 7 ਦਿਨ ਹੋ ਚੁੱਕੇ ਨੇ ਕਿ ਇਹਨਾਂ ਕਾਮਿਆਂ ਦੀ ਹੜਤਾਲ ਅਜੇ ਵੀ ਜਾਰੀ ਹੈ। ਫੈਡਰਲ ਸਰਕਾਰ ਦੇ ਨਾਲ ਜੋ ਗੱਲਬਾਤ ਚੱਲ ਰਹੀ ਹੈ ਉਹ ਬੇਨਤੀਜਾ ਰਹੀ ਤੇ ਪਿਛਲੇ ਦਿਨੀ ਇਹ ਵੀ ਐਲਾਨ ਕੀਤਾ ਗਿਆ ਕਿ ਕੁਝ ਹੋਰ ਥਾਵਾਂ ਦੇ ਉੱਪਰ ਵੀ ਹੜਤਾਲ ਕੀਤੀ ਜਾਵੇਗੀ। ਜ਼ਿਕਰਯੋਗ ਹੈ ਕਿ ਫਾਈਲਾਂ ਦਾ ਵੱਡਾ ਬੈਕਲੌਗ ਪਹਿਲਾਂ ਹੀ ਜਮ੍ਹਾਂ ਹੋਇਆ ਸੀ। ਫਾਈਲਾਂ ਦੇ ਉੱਪਰ ਫੈਸਲਾ ਸੁਣਾਉਣ ਦੇ ਵਿੱਚ ਕਾਫੀ ਲੰਬਾ ਸਮਾਂ ਲੱਗ ਰਿਹਾ ਸੀ ਤੇ ਹੁਣ ਹੜਤਾਲ ਦੇ ਕਾਰਨ ਇਮੀਗ੍ਰੇਸ਼ਨ ਦਾ ਕੰਮ ਹੋਰ ਵੀ ਪ੍ਰਭਾਵਿਤ ਹੋਵੇਗਾ। ਇਮੀਗ੍ਰੇਸ਼ਨ ਮੰਤਰੀ ਵੱਲੋਂ ਪਹਿਲਾਂ ਹੀ ਇਸ ਬਾਰੇ ਚੇਤਾਵਨੀ ਜਾਰੀ ਕਰ ਦਿੱਤੀ ਸੀ, ਜਿੱਥੇ ਉਹਨਾਂ ਨੇ ਬੈਕਲੌਗ ਦਾ ਵੀ ਜ਼ਿਕਰ ਕੀਤਾ। ਪਹਿਲਾਂ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਸੀ ਕਿ ਬੈਕਲੌਗ ਨੂੰ ਜਲਦ ਤੋਂ ਜਲਦ ਘੱਟ ਕੀਤਾ ਜਾ ਸਕੇ, ਪਰ ਹੁਣ ਬੈਕਲੌਗ ਹੋਰ ਵੀ ਵੱਧ ਸਕਦਾ ਹੈ। 31 ਮਾਰਚ ਤੱਕ ਆਈ ਜਾਣਕਾਰੀ ਮੁਤਾਬਕ ਜੋ ਬੈਕਲੌਗ ਸੀ ਉਹ 9 ਲੱਖ ਤੱਕ ਪਹੁੰਚ ਗਿਆ। ਇਸ ਤੋਂ ਪਹਿਲਾਂ ਜੋ ਬੈਕਲੌਗ ਸੀ ਉਸ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲ ਰਹੀ। ਅਜੇ ਵੀ ਬਹੁਤ ਸਾਰੀਆਂ ਅਰਜ਼ੀਆਂ ਅਜਿਹੀਆਂ ਸਨ ਜਿਨ੍ਹਾਂ ਦੇ ਉੱਪਰ ਫੈਸਲਾ ਸੁਣਾਇਆ ਜਾਣਾ ਬਾਕੀ ਸੀ, ਪਰ ਹੁਣ ਇਹ ਕੰਮ ਠੱਪ ਹੋ ਗਿਆ ਹੈ। ਇਮੀਗ੍ਰੇਸ਼ਨ ਦੀ ਇੱਕ ਨਵੀਂ ਪਾਲਿਸੀ ਲਿਆਂਦੀ ਗਈ ਹੈ, ਜਿਸ ਦੇ ਨਾਲ ਦੱਸਿਆ ਗਿਆ ਕਿ ਕਿਹਨਾਂ ਨੂੰ ਹੁਣ ਕੈਨੇਡਾ ਵਿੱਚ ਆਕਰਸ਼ਿਤ ਕੀਤਾ ਜਾਵੇਗਾ। ਮੰਤਰੀ ਦਾ ਕਹਿਣਾ ਹੈ ਕਿ ਜਿਹੜੇ ਫ੍ਰੈਂਚ ਭਾਸ਼ਾ ਬੋਲਣ ਵਾਲੇ ਨੇ ਉਹਨਾਂ ਨੂੰ ਰਾਹਤ ਦਿੱਤੀ ਜਾਵੇਗੀ, ਭਾਵ ਕਿ ਉਹਨਾਂ ਨੂੰ ਫਾਇਦਾ ਹੋਵੇਗਾ। ਕੀ ਹੈ ਇਸ ਪਾਲਿਸੀ ਦੇ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਇਮੀਗ੍ਰੇਸ਼ਨ ਬਾਰੇ ਕੈਨੇਡਾ ਤੋਂ ਇੱਕ ਚੰਗੀ ਖਬਰ ਸਾਹਮਣੇ, ਜਿੱਥੇ ਦੱਸਿਆ ਗਿਆ ਕਿ ਕਿਹੜੀ ਭਾਸ਼ਾ ਬੋਲਣ ਵਾਲਿਆਂ ਨੂੰ ਹੁਣ ਇਮੀਗ੍ਰੇਸ਼ਨ ਦੀ ਨਵੀਂ ਪਾਲਿਸੀ ਰਾਹੀਂ ਆਕਰਸ਼ਿਤ ਕੀਤਾ ਜਾਵੇਗਾ। ਇਹ ਜਾਣਕਾਰੀ ਫ੍ਰੈਂਚ ਭਾਸ਼ਾ ਬੋਲਣ ਵਾਲਿਆਂ ਦੇ ਲਈ ਸਾਹਮਣੇ ਆਈ ਹੈ, ਜਿਸ ਬਾਰੇ ਲਿਬਰਲ ਸਰਕਾਰ ਦਾ ਕਹਿਣਾ ਹੈ ਕਿ ਉਹ ਕੈਨੇਡਾ ਵਿੱਚ ਫ੍ਰੈਂਚ ਭਾਸ਼ਾ ਨੂੰ ਵਿਕਸਿਤ ਕਰਨ ਦੇ ਤਰੀਕੇ ਵਜੋਂ ਇਮੀਗ੍ਰੇਸ਼ਨ ਤੇ ਇੱਕ ਨਵੀਂ ਨੀਤੀ ਤਿਆਰ ਕਰ ਰਹੇ ਨੇ। ਕੈਨੇਡਾ ਦੀ ਆਫੀਸ਼ੀਅਲ ਲੈਂਗੁਏਜਸ ਮਿਨਿਸਟਰ ਵੱਲੋਂ ਇਸ ਬਾਰੇ ਕਿਹਾ ਗਿਆ ਕਿ ਦੋਭਾਸ਼ਾਈ ਕਾਮੇ ਅਤੇ ਦੋਭਾਸ਼ਾਈ ਆਬਾਦੀ ਹੋਣਾ ਕੈਨੇਡਾ ਵਾਸਤੇ ਲਾਭਕਾਰੀ ਹੈ। ਇਹ ਨੀਤੀ ਸਰਕਾਰੀ ਭਾਸ਼ਾਵਾਂ ਲਈ 5 ਸਾਲਾ ਕਾਰਜ ਯੋਜਨਾ ਦਾ ਹਿੱਸਾ ਹੈ ਜੋ ਸਰਕਾਰ ਵੱਲੋਂ ਜਾਰੀ ਕੀਤੀ ਗਈ। ਯੋਜਨਾ ਵਿੱਚ ਕਿਹਾ ਗਿਆ ਕਿ ਕੈਨੇਡਾ ਦਾ ਉਦੇਸ਼ ਅਫਰੀਕਾ, ਯੂਰਪ, ਮਿਡਲ ਈਸਟ ਅਤੇ ਅਮਰੀਕਾ ਤੋਂ ਦੋਭਾਸ਼ਾਈ ਕਾਮਿਆਂ ਨੂੰ ਘੱਟ ਗਿਣਤੀ ਭਾਈਚਾਰੇ ਵੱਲ ਆਕਰਸ਼ਿਤ ਕਰਨਾ। ਇਸ ਬਾਰੇ ਮੰਤਰੀ ਦਾ ਕਹਿਣਾ ਹੈ ਕਿ ਸਰਕਾਰ ਅਧਿਆਪਕਾਂ ਦੀ ਭਰਤੀ ਵੀ ਕਰਨਾ ਚਾਹੁੰਦੀ ਹੈ ਤਾਂ ਜੋ ਫ੍ਰੈਂਚ ਭਾਸ਼ਾ ਦੀ ਸਿੱਖਿਆ ਤੱਕ ਚੰਗੀ ਪਹੁੰਚ ਹੋ ਸਕੇ। ਉਨ੍ਹਾਂ ਕਿਹਾ ਕਿ ਸਰਕਾਰ ਇਹ ਮੰਨਦੀ ਹੈ ਕਿ ਜਦੋਂ ਦੋਭਾਸ਼ਾਈ ਕਾਮਿਆਂ ਦੀ ਗੱਲ ਆਉਂਦੀ ਹੈ ਤਾਂ ਕਾਮਿਆਂ ਦੀ ਘਾਟ ਪੇਸ਼ ਆਉਂਦੀ ਹੈ। ਇਸ ਨੀਤੀ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਇਮੀਗ੍ਰੇਸ਼ਨ ਦੇ ਯਤਨਾਂ ਨੂੰ ਭਵਿੱਖ ਦੇ ਮੱਦੇਨਜ਼ਰ ਬਣਾਇਆ ਜਾਵੇ। ਹਥਿਆਰਾਂ ਦੇ ਸੰਬੰਧ ਦੇ ਵਿੱਚ ਟਰੂਡੋ ਸਰਕਾਰ ਵੱਲੋਂ ਨਵਾਂ ਐਲਾਨ ਕੀਤਾ ਗਿਆ, ਜਿੱਥੇ ਇੱਕ ਨਵੀਂ ਪਾਲਿਸੀ ਲਿਆਂਦੀ ਗਈ ਹੈ। ਪਬਲਿਕ ਸੇਫਟੀ ਮਿਨਿਸਟਰ ਇਸ ਬਾਰੇ ਗੱਲ ਕਰਦੇ ਹੋਏ ਦਿਖਾਈ ਦਿੱਤੇ ਨੇ। ਹਥਿਆਰਾਂ ਦੇ ਸੰਬੰਧ ਵਿੱਚ ਫੈਡਰਲ ਸਰਕਾਰ ਵੱਲੋਂ ਇੱਕ ਖਾਸ ਐਲਾਨ ਕੀਤਾ ਗਿਆ, ਜੋ ਕਿ ਫਾਇਰਆਰਮ ਬਾਈਬੈਕ ਪ੍ਰੋਗਰਾਮ ਦੇ ਨਾਲ ਜੁੜਿਆ ਹੋਇਆ ਸੀ। ਦੱਸਦੀਏ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਐਲਾਨ ਕੀਤਾ ਗਿਆ ਸੀ ਕਿ 1500 ਹਥਿਆਰਾਂ ਦੇ ਮਾਡਲਾਂ ਉੱਪਰ ਬੈਨ ਲਗਾਇਆ ਜਾ ਰਿਹਾ ਹੈ ਤੇ ਹੁਣ ਪਬਲਿਕ ਸੇਫਟੀ ਮਿਨਿਸਟਰ ਵੀ ਇਸ ਬਾਰੇ ਗੱਲ ਕਰਦੇ ਹੋਏ ਦਿਖਾਈ ਦਿੱਤੇ, ਜਿੱਥੇ ਉਹਨਾਂ ਨੇ ਯੋਜਨਾ ਸਾਂਝੀ ਕੀਤੀ ਹੈ। We're here today to unveil a significant milestone in the federal government's plan to fight against gun violence and keep Canadians safe. In 2020, we introduced a national ban on assault-style firearms in the wake of the Portapique and Truro shooting tragedy in Nova Scotia. The national ban means that AR-15 style firearms, which were specifically designed to kill
the maximum number of people in the shortest period of time would be prohibited. Assault-style firearms were designed for a battlefield, and they have no place in our communities, in our places of worship, in our schools, or in our playgrounds. They serve no legitimate purpose other than killing the greatest number of people as quickly as possible. And that's why we banned them. Yet we made a commitment to those law-abiding gun owners who had bought these firearms when they were legal that they would be fairly compensated. Over the past months, we have been working closely with partners and industry leaders to prepare for the rollout of the buyback program. And that's exactly why we're here today. Today, I'm pleased to announce that the federal government is taking the next concrete steps towards launching the firearms buyback program. The government has entered into an agreement with the Canadian Sporting Arms and Ammunitions Association, which represents and coordinates with businesses. Working with Public Safety Canada, the CSAAA has already identified approximately 11,000 assault-style firearms, including parts and components, within the existing inventory of firearms vendors across the country. These are the first assault-style firearms bought back under the program and show that we are moving forward with this landmark federal initiative. We're working with retailers and the government to streamline the process of buying them back. ਭਾਸ਼ਾ ਦੇ ਬਾਰੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਗੱਲ ਕੀਤੀ ਹੈ। ਦੋ ਭਾਸ਼ਾ ਦੇ ਉੱਪਰ ਉਹ ਜ਼ਿਕਰ ਕਰਦੇ ਹੋਏ ਦਿਖਾਈ ਦਿੱਤੇ, ਜਿੱਥੇ ਉਸਦੇ ਭਵਿੱਖ ਦੀ ਗੱਲ ਪ੍ਰਧਾਨ ਮੰਤਰੀ ਵੱਲੋਂ ਕੀਤੀ ਗਈ। ਦੱਸ ਦਈਏ ਕਿ ਪ੍ਰਧਾਨ ਮੰਤਰੀ ਅੰਗਰੇਜ਼ੀ ਅਤੇ ਫ੍ਰੈਂਚ ਭਾਸ਼ਾ ਦੇ ਬਾਰੇ ਬੋਲੇ ਹਨ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਆਟਵਾ ਦੇ ਵਿੱਚ ਮੌਜੂਦ ਸਨ, ਜਿੱਥੇ ਭਾਸ਼ਾਵਾਂ ਦੇ ਸੰਬੰਧ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੁਝ ਵੱਡੇ ਐਲਾਨ ਕੀਤੇ। ਫ੍ਰੈਂਚ ਅਤੇ ਅੰਗਰੇਜ਼ੀ ਭਾਸ਼ਾ ਦੋਹਾਂ ਦੇ ਵਿਕਾਸ ਵਾਸਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। French and English, our two official languages, are an important symbol of our diversity in Canada. It is a great legacy that is central to our identity and that we must continue to uphold. Our action plan for official languages is an ambitious 5-year plan that recognizes the important economic, social, and cultural value of official languages. It takes into account the current and future situation of minority communities in Canada, both French-speaking minorities outside Quebec and English-speaking minorities in Quebec. Our action plan will be focused on results. For example, we'll create a network of early childhood stakeholders in Francophone minority communities across Canada. We'll also expand the supply of internships in sectors experiencing labor shortages for youth in minority communities. This new action plan will help ensure the continued growth and prosperity of both English and French across our country. 1 ਲੱਖ ਤੋਂ ਵੱਧ ਫੈਡਰਲ ਵਰਕਰ ਇਸ ਸਮੇਂ ਹੜਤਾਲ ਦੇ ਉੱਪਰ ਨੇ, ਜਿਸ ਨੂੰ ਲੈ ਕੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਬਿਆਨ ਸਾਹਮਣੇ ਆਇਆ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਵੀ ਕਈ ਮੁੱਦਿਆਂ ਦਾ ਜ਼ਿਕਰ ਕੀਤਾ। ਮੌਜੂਦਾ ਸਮੇਂ ਫੈਡਰਲ ਵਰਕਰ ਹੜਤਾਲ ਦੇ ਉੱਪਰ ਗਏ ਨੇ, ਜਿਸ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਇਸ ਨੂੰ ਲੈ ਕੇ ਬਿਆਨ ਸਾਹਮਣੇ ਆਇਆ। ਉਹਨਾਂ ਵੱਲੋਂ ਸਟ੍ਰਾਈਕ ਦੇ ਬਾਰੇ, CBC ਫੰਡਿੰਗ ਦੇ ਬਾਰੇ ਅਤੇ ਇਵੈਕੂਏਸ਼ਨ ਯੋਜਨਾ ਦੇ ਬਾਰੇ ਆਪਣਾ ਪੱਖ ਰੱਖਿਆ ਗਿਆ। ਇਸ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ। Understanding the importance of defending the rights to collective bargaining, the rights people have to a job action, this is something that's really important for our government. So yes, it's frustrating to know that Canadians may, as the days come, have more difficulty accessing services, but that's a motivator for everyone to try and resolve this. The union is certainly very aware of Canadians' impatience, and they have to calibrate that carefully. As a government, we are there to respect collective bargaining. We're there to make progress at the table, and right now, progress is being made. There's an ebb and flow in these negotiations always, but we're going to continue to stay positive. Factors around the work stoppage, the length and the nature that any further stoppage may take on. We may have to look at what policy decisions we should make to play catch up. Of course, we've been doing that for the past year and a half after the pandemic. It's no secret that there were real challenges with the large number of cases that built up in our system. So we've been trying to embrace digital solutions. We've been trying to relax non-essential
policy requirements, and we've been trying to inject more resources into the system. As a result of those different policies we've adopted, we saw a significant catch up with a return to service standard across most of our immigration streams, and we were getting very close on visitors visas, which was more or less the last remaining category. So once we have an understanding of the timelines that we're dealing with and a full understanding of the impact of the work stoppage on processing, we'll then be in a position to understand how long it will take to play catch up. I remain hopeful that parties will continue to engage at the table so we can actually find a solution and get back to the level of productivity we were experiencing up until the recent work stoppage, and we'll go from there. Do you have a sense, for example, of how many citizenship ceremonies had to be postponed or otherwise rescheduled, or things that had been, already set to go, but because of the stoppage have to be delayed? So we had to cancel all. ਕੈਂਪਿੰਗ ਇੰਡਸਟਰੀ ਨੂੰ ਜਿਹੜੀਆਂ ਚੁਣੌਤੀਆਂ ਆ ਰਹੀਆਂ ਨੇ ਉਸ ਦਾ ਜ਼ਿਕਰ ਕੀਤਾ ਗਿਆ। ਸੰਸਥਾ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਚੁਣੌਤੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਵੱਲੋਂ ਇਸ ਸੰਬੰਧੀ ਵਿਚਾਰ ਸਾਂਝੇ ਕੀਤੇ ਗਏ। ਆਰਵੀ ਅਤੇ ਕੈਂਪਿੰਗ ਇੰਡਸਟਰੀ ਵੱਲੋਂ ਆਟਵਾ ਦੇ ਵਿੱਚ ਇੱਕ ਨਿਊਜ਼ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ ਕਾਫੀ ਗੱਲਾਂ ਨੂੰ ਲੈ ਕੇ ਫਿਕਰ ਦਾ ਪ੍ਰਗਟਾਵਾ ਕੀਤਾ ਗਿਆ। ਮੌਜੂਦਾ ਸਮੇਂ ਇੰਡਸਟਰੀ ਨੂੰ ਜਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਉਸ ਨੂੰ ਲੈ ਕੇ ਵੀ ਉਹ ਗੱਲ ਕਰਦੇ ਹੋਏ ਦਿਖਾਈ ਦਿੱਤੇ ਨੇ। CCRVC is a Canada-wide non-profit industry association consisting of provincial private campground owners associations and their private campgrounds, the RVDA of Canada, and the CRVA of Canada. Collectively, the camping industry and RV industry employs 67,200 Canadians and generates over $3.4 billion in tourism spending and $6.2 billion to the economy in Canada. Private campgrounds offer an opportunity for middle-class families to spend time together, create lifelong memories, and discover Canada's natural landscapes. Camping is an affordable activity for the middle class and creates a strong sense of community that is unique to this form of travel accommodation across Canada. The importance of campgrounds was amplified during the COVID-19 pandemic, when more and more Canadians looked at camping for the first time as a safe and healthy way to get outdoors and vacation responsibly. I take this opportunity today once again to discuss the dire need for legislative change to the federal government to make certain that small private campgrounds, being a seasonal business and closed for half the year, qualify unequivocally for the small business tax deduction. We've asked the Standing Committee on Finance for the past 6 years to make legislative changes to finally address our concerns that would finally make small family-owned private campgrounds eligible for the small business tax deduction without an annual review of their services and amenities by CRA, which currently exists. Currently, any small campgrounds which employs less than 5 employees year-round is classified as specified investment business in the Income Tax Act, which carries nearly 50% income tax rate unless the business proves that they're an active business. Being a seasonal business with most unable to operate. ਪੁਲਿਸ ਵਿੱਚ ਭਰਤੀ ਹੁਣ ਸੌਖੀ ਹੋਵੇਗੀ। ਜੋ ਨਿਯਮ ਲਗਾਇਆ ਗਿਆ ਸੀ, ਭਾਵ ਕਿ ਜੋ ਪੜ੍ਹਾਈ ਦਾ ਨਿਯਮ ਲਗਾਇਆ ਗਿਆ ਸੀ, ਉਸ ਸੰਬੰਧੀ ਰਾਹਤ ਦਿੱਤੀ ਜਾ ਰਹੀ ਹੈ। ਓਨਟਾਰੀਓ ਸੂਬੇ ਤੋਂ ਜਾਣਕਾਰੀ ਸਾਹਮਣੇ ਆਈ, ਜਿੱਥੇ ਓਨਟਾਰੀਓ ਦੇ ਪ੍ਰੀਮੀਅਰ ਡਗਫੋਰਡ ਨੇ ਦੱਸਿਆ ਕਿ ਹੁਣ ਜੋ ਪੁਲਿਸ ਦੇ ਵਿੱਚ ਭਰਤੀ ਹੋਣੀ ਹੈ ਉਸ ਨੂੰ ਸੌਖਾ ਕੀਤਾ ਜਾ ਰਿਹਾ ਹੈ। ਪੁਲਿਸ ਦੀ ਭਰਤੀ ਵਾਸਤੇ ਓਨਟਾਰੀਓ ਸਰਕਾਰ ਇੱਕ ਨਵਾਂ ਕਦਮ ਚੁੱਕਣ ਜਾ ਰਹੀ ਹੈ। ਓਨਟਾਰੀਓ ਸਰਕਾਰ ਵੱਲੋਂ ਪੁਲਿਸ ਭਰਤੀ ਵਾਸਤੇ ਪੋਸਟ ਸੈਕੰਡਰੀ ਸਿੱਖਿਆ ਦੀ ਸ਼ਰਤ ਨੂੰ ਹੁਣ ਖਤਮ ਕੀਤਾ ਜਾਵੇਗਾ। ਜੀ ਹਾਂ, ਓਨਟਾਰੀਓ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਕਿ ਪੁਲਿਸ ਬਲਾਂ ਵਿੱਚ ਭਰਤੀ ਨੂੰ ਹੁਲਾਰਾ ਦੇਣ ਵਾਸਤੇ ਉਹਨਾਂ ਵੱਲੋਂ ਨਵੇਂ ਕਦਮ ਚੁੱਕੇ ਜਾ ਰਹੇ ਨੇ, ਜਿਸ ਵਿੱਚ ਪੁਲਿਸ ਵਿੱਚ ਭਰਤੀ ਲਈ ਪੋਸਟ ਸੈਕੰਡਰੀ ਸਿੱਖਿਆ ਦੀ ਲੋੜ ਨੂੰ ਹੁਣ ਖਤਮ ਕੀਤਾ ਜਾਵੇਗਾ ਤੇ ਲਾਜ਼ਮੀ ਟ੍ਰੇਨਿੰਗ ਦੇ ਖਰਚਿਆਂ ਨੂੰ ਕਵਰ ਕਰਨਾ ਵੀ ਸ਼ਾਮਿਲ ਹੈ। ਓਨਟਾਰੀਓ ਪੁਲਿਸ ਕਾਲਜ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਪ੍ਰੀਮੀਅਰ ਡਗਫੋਰਡ ਬੋਲੇ ਨੇ, ਜਿੱਥੇ ਉਹਨਾਂ ਦੱਸਿਆ ਕਿ ਓਨਟਾਰੀਓ ਨੂੰ ਹੋਰ ਪੁਲਿਸ ਅਫਸਰਾਂ ਦੀ ਜ਼ਰੂਰਤ ਹੈ। ਇਸ ਮੌਕੇ ਫੋਰਡ ਦੇ ਨਾਲ ਸੋਲਿਸਿਟਰ ਜਨਰਲ ਮਾਈਕਲ ਕਾਰਜ਼ਰ ਅਤੇ ਹੋਰ ਵੀ ਕਈ ਨੁਮਾਇੰਦੇ ਮੌਜੂਦ ਸਨ। ਫੋਰਡ ਨੇ ਕਿਹਾ ਕਿ ਉਹਨਾਂ ਵੱਖ-ਵੱਖ ਪੁਲਿਸ ਸਰਵਿਸਿਜ਼ ਦੇ ਚੀਫਸ ਤੋਂ ਸੁਣਿਆ ਹੈ ਕਿ ਉਹ ਆਟੋ ਚੋਰੀ, ਲੁੱਟ ਅਤੇ ਹਿੰਸਾ ਵਰਗੇ ਵੱਡੇ ਅਪਰਾਧਾਂ ਵਿੱਚ ਵਾਧਾ ਦੇਖ ਰਹੇ ਨੇ, ਪਰ ਨਵੀਆਂ ਭਰਤੀਆਂ ਆਕਰਸ਼ਿਤ ਕਰਨ ਵਾਸਤੇ ਉਹ ਜੱਦੋ-ਜਹਿਦ ਕਰ ਰਹੇ ਹਨ। ਪ੍ਰੀਮੀਅਰ ਡਗਫੋਰਡ ਨੇ ਇਹ ਵੀ ਕਿਹਾ ਕਿ ਉਹਨਾਂ ਦੀ ਸਰਕਾਰ ਇੱਕ ਕਾਨੂੰਨ ਪੇਸ਼ ਕਰੇਗੀ ਜੋ ਕਿ ਕਮਿਊਨਿਟੀ ਸੇਫਟੀ ਐਂਡ ਪੁਲਿਸਿੰਗ ਐਕਟ 2019 ਵਿੱਚ ਸੋਧ ਕਰੇਗਾ, ਤਾਂ ਜੋ ਹਾਈ ਸਕੂਲ ਡਿਪਲੋਮਾ ਜਾਂ ਫਿਰ ਇਸ ਦੇ ਬਰਾਬਰ ਦੀ ਸਿੱਖਿਆ ਪੁਲਿਸ ਵਿੱਚ ਭਰਤੀ ਹੋਣ ਵਾਸਤੇ ਕਾਫੀ ਸਿੱਖਿਆ ਮੰਨੀ ਜਾਵੇ। ਸੂਬਾ ਸਰਕਾਰ ਓਨਟਾਰੀਓ ਪੁਲਿਸ ਕਾਲਜ ਵਿਖੇ ਬੇਸਿਕ ਕਾਂਸਟੇਬਲ ਟ੍ਰੇਨਿੰਗ ਵਾਸਤੇ 100% ਖਰਚਿਆਂ ਨੂੰ ਵੀ ਕਵਰ ਕਰੇਗੀ
3 ਮਹੀਨਿਆਂ ਦੇ ਪ੍ਰੋਗਰਾਮ ਦੀ ਲਾਗਤ $15,450 ਹੈ ਤੇ ਨਵੇਂ ਪੁਲਿਸ ਅਫਸਰਾਂ ਨੂੰ ਇਸ ਨੂੰ ਭਰਤੀ ਕੀਤੇ ਜਾਣ ਦੇ 6 ਮਹੀਨਿਆਂ ਦੇ ਅੰਦਰ ਪੂਰਾ ਕਰਨ ਦੀ ਜ਼ਰੂਰਤ ਹੁੰਦੀ ਹੈ। ਟੋਰਾਂਟੋ ਪੁਲਿਸ ਚੀਫ ਵੱਲੋਂ ਇਸ ਫੈਸਲੇ ਦਾ ਸਵਾਗਤ ਕੀਤਾ ਗਿਆ। ਉਨ੍ਹਾਂ ਕਿਹਾ ਕਿ ਅਸੀਂ ਨਵੀਂ ਭਰਤੀ ਅਤੇ ਨਵੇਂ ਕਾਂਸਟੇਬਲਾਂ ਦੀ ਟ੍ਰੇਨਿੰਗ ਵਾਸਤੇ ਸਖਤ ਮਿਹਨਤ ਕਰ ਰਹੇ ਹਾਂ, ਪਰ ਇਸ ਵਿੱਚ ਸਮਾਂ ਲੱਗਦਾ ਹੈ ਤੇ ਅਕਸਰ ਨਵੀਆਂ ਭਰਤੀਆਂ ਵਿੱਚ ਕੁਝ ਰੁਕਾਵਟਾਂ ਵੀ ਪੇਸ਼ ਆਉਂਦੀਆਂ ਹਨ। ਐਨਡੀਪੀ ਨੇ ਸੂਬਾ ਸਰਕਾਰ ਵੱਲੋਂ ਸਿੱਖਿਆ ਸ਼ਰਤਾਂ ਵਿੱਚ ਨਰਮਾਈ ਕਰਨ ਪ੍ਰਤੀ ਚਿੰਤਾ ਪ੍ਰਗਟਾਈ ਹੈ। ਐਨਡੀਪੀ ਲੀਡਰ ਨੇ ਕਿਹਾ ਕਿ ਉਨ੍ਹਾਂ ਨੇ ਪੁਲਿਸ ਅਫਸਰਾਂ ਕੋਲ ਵੀ ਸੁਣਿਆ ਹੈ ਕਿ ਉਨ੍ਹਾਂ ਦੀ ਨੌਕਰੀ ਬਹੁਤ ਮੁਸ਼ਕਿਲ ਹੁੰਦੀ ਹੈ ਤੇ ਆਪਣੇ ਕੰਮ ਨੂੰ ਸਹੀ ਤਰੀਕੇ ਨਾਲ ਕਰਨ ਵਾਸਤੇ ਉਨ੍ਹਾਂ ਨੂੰ ਬਹੁਤ ਸਾਰੇ ਹੁਨਰ ਅਤੇ ਤਿੱਖੀ ਸੋਚ ਦੀ ਜ਼ਰੂਰਤ ਹੁੰਦੀ ਹੈ। ਸੁਡਾਨ ਦੇ ਵਿੱਚ ਜਿਹੜੇ ਕੈਨੇਡੀਅਨਸ ਫਸੇ ਹੋਏ ਨੇ ਉਹਨਾਂ ਨੂੰ 에ਅਰਲਿਫਟ ਕੀਤਾ ਜਾਵੇਗਾ। ਇਸ ਸੰਬੰਧੀ ਕੈਨੇਡਾ ਸਰਕਾਰ ਕਦਮ ਚੁੱਕ ਰਹੀ ਹੈ। डिटेल उन्हां वालों दसी गई कि किस तरह फिलहाल उन्हां वालों योजना बनाई जा रही है ताकि कैनेडियंस नूं सुरक्षित बाहर कढिया जा सके। सूडान विच फसे कैनेडियंस नूं एयरलिफ्ट करन ते हुण कैनेडा वालों काम कीता जा रहा है। जी हाँ, कैनेडा वालों सूडान विच फसे अपने नागरिकां नूं एयरलिफ्ट करके बाहर कढण दीआं कोशिशां जारी ने। प्रधान मंत्री जस्टिन ट्रूडो का भी इस बारे बयान सामने आया, जिथे उन्होंने कहा कि कैनेडियन जहाज़ अते जंगी शिप्स उस इलाके विच पहुंच भी चुकियां ने। ट्रूडो ने कहा कि कैनेडा अपने नागरिकां अते उन्हां दे परिवारां नूं सिद्धा एयरलिफ्ट करके सूडान चों बाहर कढण ते विचार कर रहा है। उन्होंने कहा कि सरकार अजे ये तय करन दीआं कोशिशां विच है कि उस खिते दे किहड़े देश एयरलिफ्ट कर रहीआं उड़ानां नूं स्वीकार करनगे। प्रधानमंत्री जस्टिन ट्रूडो ने कहा कि एक जंगी शिप अते एक सप्लाई शिप भी नज़दीकी लाल सागर विचों लंघ रहा है ते जल्द ही वो संभावी तौर ते अपने भाईवालां खास तौर ते अमरीकी शिप्स नाल जा मिलेगा, जिन्हां ने पोर्ट ऑफ सूडान तो अपने लोकां नूं कढण दीआं तैयारियां शुरू कर दित्तियां। रखिया विभाग के सूत्रों तो पता चलिया कि सूडान चों कढे जाण वाले लोकां दी मदद वास्ते अफ्रीकी देश जिबूती विच कैनेडियन सैनिकां दी टुकड़ी तैनात करन ते विचार किया जा रहा है। रखिया मंत्री अनीता आनंद दे बुलारे ने इस बारे टिप्पणी करन तो इनकार कर दिता। इस तो इलावा विदेश मंत्री नूं कैबिनेट दे सन्मुख अपने विभाग का बचाव किया। उन्होंने कहा कि सूडान विच स्थिति बहुत तेजी नाल बदल रही है। उन्होंने कहा कि पिछले हफ्ते एक डिप्लोमैटिक टीम फसे लोकां नूं कढण अते अंतरराष्ट्रीय यत्नां विच तालमेल संबंधी जिबूती गई सी। जॉली ने कहा कि स्थिति बेतहाशा मुश्किल है ते सोमवार रात नूं हुई 3 रोज़ा जंगबंदी तक खारतूम इस दुनिया दीआं सब तो खतरनाक थावां विचों एक सी। पिछले हफ्ते छोटे गैप दीआं कई जंगबंदियां असफल हो गईयां ने ते कुछ घंटियां दे विराम तो बाद संघर्ष मुड़ शुरू हुंदा है। सूडान विच फौज अते अर्ध फौजी समूह रैपिड ਸਪੋਰਟ ਫੋਰਟਿਸ ਵਿਚਾਲੇ ਜ਼ਬਰਦਸਤ ਸੰਘਰਸ਼ ਚੱਲ ਰਿਹਾ ਹੈ। ਆਤਮ ਹੱਤਿਆ ਦੇ ਮਾਮਲਿਆਂ ਦੇ ਵਿੱਚ ਵਾਧਾ ਹੋ ਰਿਹਾ ਹੈ, ਜਿਸ ਤੋਂ ਬਾਅਦ ਮੂਲ ਨਿਵਾਸੀ ਭਾਈਚਾਰੇ ਨੇ ਕਦਮ ਚੁੱਕਿਆ ਤੇ ਉਹਨਾਂ ਵੱਲੋਂ ਲੋਕਲ ਸਟੇਟ ਆਫ ਐਮਰਜੈਂਸੀ ਦਾ ਐਲਾਨ ਕਰ ਦਿੱਤਾ। ਰਿਪੋਰਟ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਆਤਮ ਹੱਤਿਆ ਅਤੇ ਇਸ ਦੀ ਕੋਸ਼ਿਸ਼ ਕਰਨ ਵਾਲਿਆਂ ਦਾ ਅੰਕੜਾ ਪਹਿਲਾਂ ਦੇ ਮੁਕਾਬਲੇ ਵੱਧ ਹੋਇਆ। ਆਤਮ ਹੱਤਿਆ ਦੀਆਂ ਘਟਨਾਵਾਂ ਨੂੰ ਵਧਦਿਆਂ ਦੇਖ ਅਲਬਰਟਾ ਦੀ ਇੱਕ ਫਰਸਟ ਨੇਸ਼ਨ ਨੇ ਸਟੇਟ ਆਫ ਐਮਰਜੈਂਸੀ ਦਾ ਐਲਾਨ ਕੀਤਾ। ਉੱਤਰੀ ਅਲਬਰਟਾ ਵਿੱਚ ਪੈਂਦੇ ਮੂਲ ਨਿਵਾਸੀ ਇਲਾਕੇ ਨੇ ਭਾਈਚਾਰੇ ਵਿੱਚ ਆਤਮ ਹੱਤਿਆ ਦੇ ਕਈ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਲੋਕਲ ਸਟੇਟ ਆਫ ਐਮਰਜੈਂਸੀ ਐਲਾਨ ਕੀਤੀ ਹੈ। ਇਸ ਬਾਰੇ ਅਲਬਰਟਾ ਦੇ ਮੂਲ ਨਿਵਾਸੀ ਸਮੂਹ ਦਾ ਕਹਿਣਾ ਹੈ ਕਿ ਭਾਈਚਾਰੇ ਦੇ ਮੈਂਬਰਾਂ ਅਤੇ ਵਧਦੀ ਮਾਨਸਿਕ ਸਿਹਤ ਸੰਕਟ ਨਾਲ ਨਜਿੱਠਣ ਵਾਸਤੇ ਤੁਰੰਤ ਮੈਡੀਕਲ ਮਦਦ ਦੀ ਜ਼ਰੂਰਤ ਹੈ। ਇੱਕ ਬਿਆਨ ਜਾਰੀ ਕੀਤਾ ਗਿਆ ਜਿੱਥੇ ਉਨ੍ਹਾਂ ਕਿਹਾ ਕਿ ਭਾਈਚਾਰੇ ਦੇ ਲੋਕਾਂ ਵਿੱਚ ਆਤਮ ਹੱਤਿਆ ਅਤੇ ਆਤਮ ਹੱਤਿਆ ਦੀ ਕੋਸ਼ਿਸ਼ਾਂ ਦੇ ਮਾਮਲਿਆਂ ਵਿੱਚ ਵਾਧਾ ਹੋਇਆ। ਧਿਆਨ ਦੇਣ ਯੋਗ ਹੈ ਕਿ ਉਹ ਫਰਸਟ ਨੇਸ਼ਨ ਫੋਰਟ ਮੈਕਰਮੇ ਤੋਂ 280 ਕਿਲੋਮੀਟਰ ਉੱਤਰ ਵਿੱਚ ਹੈ ਤੇ ਇੱਥੇ ਸਿਰਫ ਜਹਾਜ਼, ਕਿਸ਼ਤੀ ਜਾਂ ਫਿਰ ਆਈਸ ਰੋਡ ਰਾਹੀਂ ਪਹੁੰਚਿਆ ਜਾ ਸਕਦਾ ਹੈ। ਕਮਿਊਨਿਟੀ ਲੀਡਰਾਂ ਦਾ ਕਹਿਣਾ ਹੈ ਕਿ ਜੇਕਰ ਤੁਰੰਤ ਮਾਨਸਿਕ ਸਿਹਤ ਸਰੋਤ ਉਪਲਬਧ ਨਹੀਂ ਹੁੰਦੇ ਤਾਂ ਸਥਿਤੀ ਹੋਰ ਗੰਭੀਰ ਹੋ ਸਕਦੀ ਹੈ ਤੇ ਬਾਕੀ ਮੈਂਬਰ ਵੀ ਇਸ ਪ੍ਰਭਾਵ ਹੇਠ ਆ ਸਕਦੇ ਹਨ। ਬਿਆਨ ਦੇ ਵਿੱਚ ਕਿਹਾ ਗਿਆ ਕਿ ਫਰਸਟ ਨੇਸ਼ਨ ਦੇ ਲੀਡਰ ਨੌਜਵਾਨਾਂ ਵਿੱਚ ਆਤਮ ਹੱਤਿਆ ਦੀਆਂ ਸੰਭਾਵਨਾਵਾਂ ਅਤੇ ਖੁਦਕੁਸ਼ੀ ਦੇ ਵਿਚਾਰਾਂ ਦੇ ਉਤਪੰਨ ਹੋਣ ਨੂੰ ਲੈ ਕੇ ਬੇਹੱਦ ਚਿੰਤਤ ਨੇ। ਫਰਸਟ ਨੇਸ਼ਨ ਚੀਫ ਅਤੇ ਕੌਂਸਲ ਦੁਆਰਾ ਵੋਟਿੰਗ ਤੋਂ ਬਾਅਦ ਸੋਮਵਾਰ ਨੂੰ ਲੋਕਲ ਸਟੇਟ ਆਫ ਐਮਰਜੈਂਸੀ ਐਲਾਨ ਕੀਤੀ ਗਈ। ਇੱਕ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕਰਦਿਆਂ ਕਿਹਾ ਗਿਆ ਕਿ ਭਾਈਚਾਰੇ ਨੇ ਫੈਡਰਲ ਸਰਕਾਰ, ਸੂਬਾ ਸਰਕਾਰ ਅਤੇ ਅਲਬਰਟਾ ਹੈਲਥ ਸਰਵਿਸਿਜ਼ ਅਤੇ ਇੰਡੀਜੀਅਸ ਸਰਵਿਸਿਜ਼ ਕੈਨੇਡਾ ਤੋਂ ਮਾਨਸਿਕ ਸਿਹਤ ਸੇਵਾਵਾਂ ਸੰਬੰਧੀ ਤੁਰੰਤ ਮਦਦ ਪ੍ਰਦਾਨ ਕਰਨ ਲਈ ਕਿਹਾ। ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਕਿ ਕਮਿਊਨਿਟੀ ਇੱਕ ਮਾਨਸਿਕ ਸਿਹਤ ਸੰਕਟ ਰਿਸਪੌਂਸ ਟੀਮ ਨੂੰ ਤੁਰੰਤ ਭਾਈਚਾਰੇ ਵਿੱਚ ਭੇਜੇ ਜਾਣ ਦੀ ਵੀ ਮੰਗ ਕਰ ਰਹੀ ਹੈ। ਫਰਵਰੀ ਵਿੱਚ ਨਸ਼ਿਆਂ ਦੇ ਵਪਾਰ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਵਜੋਂ
RCMP ਨੂੰ ਅਧਿਕਾਰਤ ਤੌਰ ਤੇ ਫਰਸਟ ਨੇਸ਼ਨ ਦੇ ਮਾਲਕੀ ਵਾਲੀਆਂ ਰਿਜ਼ਰਵ ਜ਼ਮੀਨਾਂ, ਇਮਾਰਤਾਂ ਤੇ ਘਰਾਂ ਵਿੱਚ ਤਫਤੀਸ਼ ਕਰਨ ਸੰਬੰਧੀ ਬਾਇਲਾਅ ਮਨਜ਼ੂਰ ਕੀਤਾ ਗਿਆ ਸੀ। ਸਟੈਟਿਸਟਿਕਸ ਕੈਨੇਡਾ ਦੀ ਸਾਲ 2019 ਦੀ ਰਿਪੋਰਟ ਮੁਤਾਬਕ ਫਰਸਟ ਨੇਸ਼ਨਜ਼ ਮੈਟਿਸ ਅਤੇ ਇਨਇਟ ਮੂਲ ਨਿਵਾਸੀ ਭਾਈਚਾਰਿਆਂ ਵਿੱਚ ਆਤਮ ਹੱਤਿਆ ਦੀ ਦਰ ਗੈਰ ਮੂਲ ਨਿਵਾਸੀ ਭਾਈਚਾਰੇ ਦੀ ਦਰ ਨਾਲੋਂ ਕਿਤੇ ਵੱਧ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਸਰਕਾਰ ਵੱਲੋਂ ਹਥਿਆਰਾਂ ਦੇ ਸੰਬੰਧ ਵਿੱਚ ਜੋ ਫੈਸਲਾ ਲਿਆ ਗਿਆ ਉਸ ਤੋਂ ਬਾਅਦ ਵਿਰੋਧੀ ਪਾਰਟੀ ਦਾ ਇਸ ਦੇ ਉੱਪਰ ਜਵਾਬ ਸਾਹਮਣੇ ਆਇਆ। ਕੰਜ਼ਰਵੇਟਿਵ ਪਾਰਟੀ ਦਾ ਇਸ ਬਾਰੇ ਕੀ ਕਹਿਣਾ ਹੈ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਟਰੂਡੋ ਸਰਕਾਰ ਵੱਲੋਂ ਫਾਇਰ ਆਰਮ ਬਾਇਬੈਕ ਪ੍ਰੋਗਰਾਮ ਦਾ ਐਲਾਨ ਕੀਤਾ ਗਿਆ ਤੇ ਕੰਜ਼ਰਵੇਟਿਵ ਪਾਰਟੀ ਨੇ ਇਸ ਬਾਰੇ ਆਪਣਾ ਪੱਖ ਰੱਖਿਆ ਹੈ। ਦੱਸ ਦਈਏ ਕਿ ਪਬਲਿਕ ਸੇਫਟੀ ਮਿਨਿਸਟਰ ਵੱਲੋਂ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ, ਜਿਸ ਮੌਕੇ ਤੇ ਕੰਜ਼ਰਵੇਟਿਵ ਵੱਲੋਂ ਕੀ ਕੁਝ ਕਿਹਾ ਗਿਆ ਆਓ ਤੁਹਾਨੂੰ ਸੁਣਾਉਂਦੇ ਹਾਂ। Is facing serious public safety issues under his leadership and Justin Trudeau's leadership. Canada is facing a 32% increase of violent crime. 32% since Justin Trudeau became the Prime Minister. We are seeing 10 police officers were killed this year, 8 of them on the job, notably many from repeat violent offenders from the catch and release bail system that Justin Trudeau brought in a few years ago. We are seeing people being stabbed on public transit. Recently in Surrey, an attempted murder happened. The man who did that, who stabbed that individual on public transit, is back out on the streets 8 days later on bail. Today's announcement will do nothing to keep Canadians safe in those regards, nothing to keep our police officers safe, and nothing to clean up the streets in Toronto, where gangsters can get an illegal firearm under 2 hours because of the Liberal Prime Minister's porous border. So we're very disappointed that the state of Canada is seeing significant public safety issues with gangsters getting their hands on illegal firearms, smuggling them in from the United States. And today we're hearing tens of millions of dollars. Actually, he's being pretty cagey, conveniently, about how much it's going to cost. But we know tens of millions of dollars at minimum will be spent on this when our police are being starved of resources and criminals are running rampant on our streets. So very disappointing in that regard. And as you have heard, again, a 32% rise of violent crime. This will have no impact whatsoever on this. And this is just a step one of many steps of the Liberals and their confiscation regime that we know will cost billions of dollars and target law-abiding hunters, farmers, and sport shooters. So the Liberals are selling this, that they've consulted and they're coming back with new ideas. That is not true. They are bringing back the same definition that they pulled just a few weeks ago. That is what's happening here. They're talking about some sort of the list that they're not bringing back. That is also untrue. The list is encompassed in that definition. Let's just be very clear about that. So they're using weasel words. Nothing has changed. The attack on hunters. ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਕੈਨੇਡਾ ਦਾ ਵੀਜ਼ਾ ਮਿਲਣਾ ਹੋਇਆ ਬੰਦ, 7ਵੇਂ ਦਿਨ ਵੀ ਹੜਤਾਲ ਜਾਰੀ। ਨਵੀਂ ਇਮੀਗ੍ਰੇਸ਼ਨ ਪਾਲਿਸੀ ਦਾ ਐਲਾਨ, ਫ੍ਰੈਂਚ ਭਾਸ਼ਾ ਬੋਲਣ ਵਾਲਿਆਂ ਦੇ ਲਈ ਹੋਇਆ ਐਲਾਨ। ਹਥਿਆਰਾਂ ਬਾਰੇ ਸਰਕਾਰ ਦਾ ਐਲਾਨ, ਟਰੂਡੋ ਦੇ ਮੰਤਰੀ ਨੇ ਸਾਂਝੀ ਕੀਤੀ ਜਾਣਕਾਰੀ। ਭਾਸ਼ਾ ਬਾਰੇ ਟਰੂਡੋ ਦਾ ਐਲਾਨ, ਵਿਕਾਸ ਲਈ ਕੀਤਾ ਜ਼ਿਕਰ। ਖਬਰਾਂ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਸੰਘੇੜਾ ਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ TV ਪੰਜਾਬ।